ਕੀ ਤੁਸੀਂ ਕਦੀ ਸੋਚਿਆ ਹੈ ਕਿ ਇੱਕ ਡੈਮ ਜੋ ਇਲੈਕਟ੍ਰਿਸਿਟੀ ਪੈਦਾ ਕਰਦਾ ਹੈ, ਲੱਖਾਂ ਲੋਕਾਂ ਨੂੰ ਪਾਣੀ ਦਿੰਦਾ ਹੈ, ਉਹ ਟਾਈਮ ਬੰਬ ਵੀ ਬਣ ਸਕਦਾ ਹੈ। ਅਸੀਂ ਗੱਲ ਕਰ ਰਹੇ ਹਾਂ ਦੁਨੀਆ ਦੇ ਸਭ ਤੋਂ ਜ਼ਿਆਦਾ ਪਾਵਰਫੁਲ ਡੈਮ ਦੀ। ਇਸ ਦੀ ਪਾਵਰ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਸ ਡੈਮ ਨੇ ਧਰਤੀ ਦੀ ਰੋਟੇਸ਼ਨ ਦੀ ਸਪੀਡ ਨੂੰ ਘੱਟ ਕਰ ਦਿੱਤਾ ਹੈ। ਇਹ ਹੀ ਨਹੀਂ, ਇਸ ਦੇ ਬਣਨ ਵਾਲੇ ਕੰਕਰੀਟ ਨੂੰ ਜੇਕਰ ਸਵਿਟਜ਼ਰਲੈਂਡ ਦੇਸ਼ ਵਿੱਚ ਪਾਇਆ ਜਾਏ ਤਾਂ ਪੂਰਾ ਸਵਿਟਜ਼ਰਲੈਂਡ 2 ਫੁੱਟ ਕੰਕਰੀਟ ਨਾਲ ਭਰ ਸਕਦਾ ਹੈ। ਇਹ ਡੈਮ ਕਿਤੇ ਹੋਰ ਨਹੀਂ ਬਲਕਿ ਇੰਡੀਆ ਦੇ ਗਵਾਂਢੀ ਦੇਸ਼ ਚੀਨ ਵਿੱਚ ਮੌਜੂਦ ਹੈ। ਇਹ ਆਪਣੇ ਆਪ ਵਿੱਚ ਹੀ ਇੱਕ ਇਸ ਤਰ੍ਹਾਂ ਦਾ ਟਾਈਮ ਬੰਬ ਹੈ ਜੋ ਫਟਣ ਤੇ ਪੂਰੀ ਦੁਨੀਆ ਵਿੱਚ ਤਬਾਹੀ ਲਿਆ ਸਕਦਾ ਹੈ। ਇਸ ਵਿਸ਼ਾਲ ਡੈਮ ਨੇ এনवायरमेंट ਅਤੇ ਹਿਊਮਨ ਨੂੰ ਖਤਰੇ ਵਿੱਚ ਪਾ ਦਿੱਤਾ ਹੈ ਕਿਉਂਕਿ ਇਸ ਡੈਮ ਵਿੱਚ ਇੰਨਾ ਪਾਣੀ ਇਕੱਠਾ ਕੀਤਾ ਗਿਆ ਹੈ ਜਿਸ ਨਾਲ ਆਸ-ਪਾਸ ਦੇ ਪਲੇਟਸ ਉੱਪਰ ਇੰਨਾ ਦਬਾਅ ਪੈ ਗਿਆ ਹੈ ਕਿ ਜਿਸ ਨਾਲ ਛੋਟੇ-ਛੋਟੇ ਭੂਚਾਲ ਅਤੇ ਲੈਂਡਸਲਾਈਡ ਦਾ ਖਤਰਾ ਵੱਧ ਗਿਆ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਜੇਕਰ ਕਿਤੇ ਇਹ ਡੈਮ ਟੁੱਟ ਗਿਆ ਤਾਂ ਇਸ ਦਾ ਪਾਣੀ ਆਸ-ਪਾਸ ਦੇ ਸ਼ਹਿਰਾਂ ਨੂੰ ਬੁਰੀ ਤਰ੍ਹਾਂ ਤਬਾਹ ਕਰ ਦੇਵੇਗਾ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਚਾਈਨਾ ਦੇ ਹੂਬei ਪ੍ਰੋਵਿੰਸ ਵਿੱਚ ਯਾਨਜ਼ਿੰਗ ਰਿਵਰ ਉੱਪਰ ਬਣੇ ਦੁਨੀਆ ਦੇ ਸਭ ਤੋਂ ਵੱਡੇ 3 ਗੋਰਜਸ ਡੈਮ ਬਾਰੇ। ਅੱਜ ਤੋਂ ਕਰੀਬ 114 ਸਾਲ ਪਹਿਲਾਂ ਭਿਆਨਕ ਹੜ੍ਹਾਂ ਨੇ ਪੂਰੇ ਚੀਨ ਵਿੱਚ ਤਬਾਹੀ ਲਿਆ ਦਿੱਤੀ ਸੀ। 1911 ਵਿੱਚ ਜਦੋਂ ਬਾਰਿਸ਼ਾਂ ਦੇ ਨਾਲ ਯਾਨਜ਼ਿੰਗ ਰਿਵਰ ਦਾ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਸੀ, ਜਿਸ ਦੇ ਕਾਰਨ ਚੀਨ ਵਿੱਚ ਹੜ੍ਹ ਆ ਗਿਆ ਸੀ। ਇਹ ਹੜ੍ਹ ਇੰਨੇ ਖਤਰਨਾਕ ਸਨ ਕਿ ਇਸ ਦੇ ਕਾਰਨ 2 ਲੱਖ ਲੋਕ ਮਾਰੇ ਗਏ ਸਨ ਅਤੇ ਕਰੋੜਾਂ ਲੋਕ ਬੇਘਰ ਹੋ ਗਏ ਸਨ। ਅਜੇ ਸਭ ਤੋਂ ਚੀਨ ਉੱਭਰਿਆ ਵੀ ਨਹੀਂ ਸੀ ਕਿ ਇੱਕ ਵਾਰ ਫਿਰ 1931 ਵਿੱਚ ਇਸ ਦਰਿਆ ਵਿੱਚ ਆਏ ਹੜ੍ਹਾਂ ਨੇ ਭਿਆਨਕ ਤਬਾਹੀ ਮਚਾਈ। ਇਸ ਵਾਰ ਆਏ ਹੜ੍ਹਾਂ ਦੇ ਕਾਰਨ ਚੀਨ ਵਿੱਚ 30 ਲੱਖ ਲੋਕ ਮਾਰੇ ਜਾਣ ਦਾ ਅਨੁਮਾਨ ਲਗਾਇਆ ਗਿਆ ਸੀ। ਇਸ ਤੋਂ ਬਾਅਦ ਵੀ ਇਸ ਰਿਵਰ ਵਿੱਚ ਕਈ ਵਾਰ ਹੜ੍ਹ ਆਉਂਦੇ ਰਹੇ। ਇਹਨਾਂ ਕਾਰਨਾਂ ਕਰਕੇ ਹੀ ਚੀਨ ਨੇ ਇਹਨਾਂ ਹੜ੍ਹਾਂ ਤੋਂ ਬਚਣ ਲਈ ਕੋਈ ਤਰੀਕਾ ਲੱਭਣ ਦੀ ਸੋਚੀ। ਇਹਨਾਂ ਹੜ੍ਹਾਂ ਤੋਂ ਬਚਣ ਦਾ ਇੱਕ ਹੀ ਤਰੀਕਾ ਸੀ ਕਿ ਯਾਨਜ਼ਿੰਗ ਰਿਵਰ ਦੇ ਪਾਣੀ ਉੱਪਰ ਕਿਸੇ ਤਰ੍ਹਾਂ ਕਾਬੂ ਪਾਉਣਾ। ਇਸ ਦਰਿਆ ਵਿੱਚ ਪਾਣੀ ਬਹੁਤ ਤੇਜ਼ੀ ਨਾਲ ਵਗਦਾ ਹੈ। ਇਹ ਕੇਵਲ ਚੀਨ ਹੀ ਨਹੀਂ ਬਲਕਿ ਪੂਰੇ ਏਸ਼ੀਆ ਦਾ ਸਭ ਤੋਂ ਲੰਬਾ ਦਰਿਆ ਹੈ ਜੋ ਕਿ 6000 ਕਿਲੋਮੀਟਰ ਲੰਬਾ ਹੈ। ਇਸ ਦਰਿਆ ਉੱਪਰ ਬੰਨ ਬਣਾਉਣਾ ਥੋੜਾ ਨਹੀਂ ਬਲਕਿ ਬਹੁਤ ਹੀ ਮੁਸ਼ਕਲ ਸੀ, ਪਰ ਚੀਨ ਲਈ ਇਸ ਦਰਿਆ ਉੱਪਰ ਬੰਨ ਬਣਾਉਣਾ ਮਜਬੂਰੀ ਬਣ ਗਿਆ ਸੀ ਕਿਉਂਕਿ ਇਸ ਦਰਿਆ ਵਿੱਚ ਹੜ੍ਹਾਂ ਦੇ ਕਾਰਨ ਚੀਨ ਦਾ ਭਾਰੀ ਜਾਨੀ ਅਤੇ ਮਾਲੀ ਨੁਕਸਾਨ ਹੋ ਰਿਹਾ ਸੀ। ਚੀਨ ਦੀ ਵੱਧ ਰਹੀ ਆਬਾਦੀ ਅਤੇ ਇੰਡਸਟਰੀ ਲਈ ਬਿਜਲੀ ਦੀ ਲੋੜ ਵੀ ਬਹੁਤ ਤੇਜ਼ੀ ਨਾਲ ਵਧ ਰਹੀ ਸੀ। ਆਖਿਰ 1994 ਵਿੱਚ ਇਸ ਦਰਿਆ ਉੱਪਰ ਡੈਮ ਬਣਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਡੈਮ ਦਾ ਨਾਂ ਰੱਖਿਆ ਗਿਆ 3 ਗੋਰਜਸ ਡੈਮ। ਦੁਨੀਆ ਦਾ ਸਭ ਤੋਂ ਵੱਡਾ ਬਣਨ ਵਾਲਾ ਡੈਮ ਜੋ ਕਿ ਚੀਨ ਵਿੱਚ ਬਣ ਰਿਹਾ ਸੀ, ਇਸ ਲਈ ਇਹ ਚੀਨ ਲਈ ਸਨਮਾਨ ਦੀ ਗੱਲ ਸੀ। ਇਸ ਡੈਮ ਬਾਰੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਇਸ ਡੈਮ ਦੀ ਲੰਬਾਈ 2.3 ਕਿਲੋਮੀਟਰ ਯਾਨੀ ਕਿ 7660 ਫੁੱਟ ਹੈ। ਇਸ ਦੀ ਉਚਾਈ 185 ਮੀਟਰ ਯਾਨੀ ਕਿ 607 ਫੁੱਟ ਹੈ। ਇਸ ਵਿੱਚ ਪਾਣੀ ਇਕੱਠਾ ਕਰਨ ਦੀ ਸ਼ਮਤਾ 39.3 ਬਿਲੀਅਨ ਕਿਊਬਿਕ ਮੀਟਰ ਹੈ। ਪਾਵਰ ਕੰਪੈਸਿਟੀ 22500 ਮੈਗਾਵਾਟ ਤੱਕ ਹੈ। ਇਸ ਵਿੱਚ ਕੁੱਲ 32 ਟਰਬਾਈਨ ਅਤੇ 2 ਛੋਟੇ ਟਰਬਾਈਨ ਹਨ। ਇਸ ਡੈਮ ਨੂੰ ਬਣਾਉਣਾ ਬਹੁਤ ਮੁਸ਼ਕਲਾਂ ਭਰਿਆ ਸੀ। ਜਿਸ ਦਿਨ ਇਸ ਦਾ ਨਿਰਮਾਣ ਸ਼ੁਰੂ ਕੀਤਾ ਗਿਆ ਅਤੇ ਇਸ ਦਾ ਨਿਰਮਾਣ ਹੋਣ ਤੱਕ ਰੋਜ਼ਾਨਾ 40,000 ਮਜ਼ਦੂਰ ਇੱਥੇ ਕੰਮ ਕਰਦੇ ਸਨ, ਪਰ ਫਿਰ ਵੀ ਇਸ ਨੂੰ ਤਿਆਰ ਕਰਨ ਵਿੱਚ 17 ਸਾਲ ਦਾ ਸਮਾਂ ਲੱਗ ਗਿਆ ਅਤੇ ਇਹ 2011 ਵਿੱਚ ਬਣ ਕੇ ਤਿਆਰ ਹੋਇਆ। ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਣ ਦੇ ਨਾਲ ਇਹ ਦੁਨੀਆ ਦਾ ਸਭ ਤੋਂ ਵੱਡਾ ਕੰਕਰੀਟ ਸਟਰਕਚਰ ਵੀ ਹੈ। ਇਸ ਵਿੱਚ 2 ਲੱਖ ਕਿਊਬਿਕ ਮੀਟਰ ਕੰਕਰੀਟ ਦੀ ਵਰਤੋਂ ਕੀਤੀ ਗਈ ਹੈ। ਐਕਸਪਰਟ ਦਾ ਕਹਿਣਾ ਹੈ ਕਿ ਇਸ ਡੈਮ ਦੀ ਵਜ੍ਹਾ ਦੇ ਨਾਲ ਧਰਤੀ ਦੇ ਰੋਟੇਸ਼ਨ ਦੀ ਸਪੀਡ ਹੌਲੀ ਹੋ ਗਈ ਹੈ ਤੇ ਇਹ ਕਿਸੇ ਆਮ ਐਕਸਪਰਟ ਦਾ ਨਹੀਂ ਬਲਕਿ ਇਹ ਨਾਸਾ ਦੇ ਵਿਗਿਆਨੀਆਂ ਦਾ ਕਹਿਣਾ ਹੈ। ਅਸਲ ਵਿੱਚ ਨਾਸਾ ਦੇ ਵਿਗਿਆਨੀਆਂ ਦੇ ਅਨੁਸਾਰ ਚੀਨ ਦਾ ਡੈਮ ਧਰਤੀ ਦੇ ਰੋਟੇਸ਼ਨ ਨੂੰ 0.06 ਮਾਈਕਰੋ ਸੈਕਿੰਡ ਹੌਲੀ ਕਰ ਰਿਹਾ ਹੈ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਇੰਨੀ ਘੱਟ ਸਪੀਡ ਦਾ ਧਰਤੀ ਉੱਪਰ ਕੀ ਫਰਕ ਪੈ ਸਕਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਸ ਨਾਲ ਧਰਤੀ ਉੱਪਰ ਇੱਕ ਦਿਨ 0.06 ਮਾਈਕਰੋ ਸੈਕਿੰਡ ਵੱਡਾ ਹੋ ਗਿਆ ਹੈ। ਹਾਲਾਂਕਿ ਇਹ ਨੋਟਿਸੇਬਲ ਫਿਗਰ ਨਹੀਂ ਹੈ, ਮਗਰ ਵਿਗਿਆਨੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਦਾ ਧਰਤੀ ਉੱਪਰ ਹੋਰ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ ਕਿਉਂਕਿ ਧਰਤੀ ਉੱਪਰ ਅੱਜ ਤੱਕ ਇਨਸਾਨਾਂ ਵੱਲੋਂ ਬਹੁਤ ਸਾਰਾ ਕੰਸਟਰਕਸ਼ਨ ਕੀਤਾ ਗਿਆ ਹੈ, ਪਰ ਇਹ ਇਕਲੌਤੀ ਚੀਜ਼ ਹੈ ਜਿਸ ਨੇ ਧਰਤੀ ਦੇ ਰੋਟੇਸ਼ਨ ਤੱਕ ਨੂੰ ਇਫੈਕਟ ਕਰ ਦਿੱਤਾ ਹੈ। ਇਸ ਡੈਮ ਨੂੰ ਬਣਾਉਣ ਲਈ ਚੀਨ ਦੀ ਗਵਰਨਮੈਂਟ ਨੇ $37 ਬਿਲੀਅਨ ਦਾ ਖਰਚਾ ਕੀਤਾ ਸੀ। ਇਹ ਦੁਨੀਆ ਦਾ ਸਭ ਤੋਂ ਮਹਿੰਗਾ ਕੰਸਟਰਕਸ਼ਨ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਣ ਦੇ ਨਾਲ ਇਹ ਦੁਨੀਆ ਦਾ ਸਭ ਤੋਂ ਵੱਡਾ ਪਾਵਰ ਪਲਾਂਟ ਵੀ ਹੈ। ਇੱਥੇ ਪੈਦਾ ਕੀਤੀ ਜਾਣ ਵਾਲੀ ਬਿਜਲੀ 60 ਮਿਲੀਅਨ ਕੰਜ਼ਿਊਮਰ ਦੀ ਲੋੜ ਨੂੰ ਪੂਰਾ ਕਰਦੀ ਹੈ। ਅੱਜ ਚੀਨ ਦੁਨੀਆ ਦੇ ਸਭ ਤੋਂ ਜ਼ਿਆਦਾ ਪਾਵਰਫੁਲ ਸਟਰਕਚਰ ਬਣਾਉਣ ਵਿੱਚ ਸਭ ਤੋਂ ਅੱਗੇ ਹੈ। ਇਸ ਦੇ ਨਾਲ ਹੀ ਦੁਨੀਆ ਦੇ ਵੀ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਪਾਵਰ ਪਲਾਂਟ ਵਿੱਚੋਂ 9 ਤਾਂ ਇਕੱਲੇ ਚੀਨ ਵਿੱਚ ਹੀ ਮੌਜੂਦ ਹਨ। ਅਮਰੀਕਾ ਹੋਵੇ ਜਾਂ ਜਾਪਾਨ, ਕੋਈ ਵੀ ਚੀਨ ਦੇ ਆਸ-ਪਾਸ ਨਜ਼ਰ ਨਹੀਂ ਆਉਂਦਾ। ਡੈਮ ਬਣਾਉਣ ਤੋਂ ਪਹਿਲਾਂ ਇਸ ਦਰਿਆ ਦੀ ਚੌੜਾਈ 700 ਮੀਟਰ ਸੀ, ਪਰ ਡੈਮ ਬਣਾਉਣ ਤੋਂ ਬਾਅਦ ਇਹ ਚੌੜਾਈ 3700 ਮੀਟਰ ਤੱਕ ਫੈਲ ਗਈ। ਡੈਮ ਦੀ ਵਿਸ਼ਾਲ ਦੀਵਾਰ ਬਣਾਉਣ ਅਤੇ ਬਾਕੀ ਨਿਰਮਾਣ ਨੂੰ ਕਰਨ ਲਈ
ਦਰਿਆ ਦੇ ਪਾਣੀ ਦੇ ਵਹਾਅ ਨੂੰ ਰੋਕਣਾ ਜ਼ਰੂਰੀ ਸੀ। ਇਸ ਲਈ ਇੱਥੇ ਦਰਿਆ ਦੀ ਇੱਕ ਸਾਈਡ ਪੱਥਰ ਲਗਾ ਕੇ ਉਸ ਦੇ ਲੈਵਲ ਨੂੰ ਉੱਚਾ ਕਰ ਦਿੱਤਾ ਗਿਆ, ਜਿਸ ਕਾਰਨ ਪਾਣੀ ਬਚੇ ਹੋਏ ਰਸਤੇ ਥਾਣੀ ਵਹਿਣ ਲੱਗਾ। ਫਿਰ ਪੱਥਰ ਵਾਲੀ ਸਾਈਡ ਤੇ ਕੰਸਟਰਕਸ਼ਨ ਸ਼ੁਰੂ ਕਰ ਦਿੱਤਾ ਗਿਆ। ਜਦੋਂ ਇਹ ਹਿੱਸਾ ਪੂਰੀ ਤਰ੍ਹਾਂ ਸੁੱਕ ਗਿਆ ਤੇ ਮਜ਼ਬੂਤ ਹੋ ਗਿਆ ਤਾਂ ਫਿਰ ਪਾਣੀ ਇੱਥੋਂ ਦੀ ਵਹਾ ਕੇ ਦੂਜੀ ਸਾਈਡ ਕੰਸਟਰਕਸ਼ਨ ਸ਼ੁਰੂ ਕਰ ਦਿੱਤਾ ਗਿਆ। ਇਸ ਡੈਮ ਨੂੰ ਮਜ਼ਬੂਤ ਰੱਖਣ ਲਈ ਇੱਥੇ ਸਲਿਪਵੇ ਗੇਟ ਲਗਾਏ ਗਏ ਹਨ ਤਾਂ ਕਿ ਕਿਸੇ ਕਾਰਨ ਪਾਣੀ ਓਵਰਫਲੋ ਹੋਣ ਦੀ ਸੂਰਤ ਵਿੱਚ ਪਾਣੀ ਨੂੰ ਸਲਿਪਵੇ ਗੇਟ ਰਾਹੀਂ ਦੁਬਾਰਾ ਦਰਿਆ ਵਿੱਚ ਸੁੱਟ ਦਿੱਤਾ ਜਾਵੇ। ਇਸ ਡੈਮ ਦੇ ਨਾਲ ਜਿੱਥੇ ਚੀਨ ਵਿੱਚ ਹੜ੍ਹਾਂ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ, ਬਿਜਲੀ ਪੈਦਾ ਕੀਤੀ ਜਾ ਰਹੀ ਹੈ, ਉੱਥੇ ਇਸ ਦਰਿਆ ਉੱਪਰ ਸ਼ਿਪਿੰਗ ਲਾਈਨ ਨੂੰ ਵੀ ਬੜਾਵਾ ਮਿਲਿਆ ਹੈ। ਇਸ ਡੈਮ ਉੱਪਰ ਦੁਨੀਆ ਦੇ ਸਭ ਤੋਂ ਵੱਡੇ ਸ਼ਿਪ ਲੌਕਸ ਲਗਾਏ ਗਏ ਹਨ। ਇੱਥੇ ਸ਼ਿਪ ਲਈ ਲਿਫਟ ਵੀ ਲਗਾਏ ਗਏ ਹਨ ਜੋ ਕਿ ਸ਼ਿਪਸ ਨੂੰ 100 ਮੀਟਰ ਉੱਪਰ ਤੱਕ ਪਹੁੰਚਾ ਦਿੰਦੇ ਹਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਡੈਮ ਉੱਪਰ ਇੰਨੀਆਂ ਸੁਵਿਧਾਵਾਂ ਹਨ, ਪਰ ਫਿਰ ਵੀ ਅਸੀਂ ਇਸ ਨੂੰ ਟਾਈਮ ਬੰਬ ਕਿਉਂ ਕਹਿ ਰਹੇ ਹਾਂ? ਅਸਲ ਵਿੱਚ ਜਿੱਥੇ ਇਹ ਡੈਮ ਕਾਫੀ ਫਾਇਦੇ ਦੇ ਰਿਹਾ ਹੈ, ਉੱਥੇ ਹੀ ਇਹ ਚੀਨ ਲਈ ਬਹੁਤ ਵੱਡਾ ਖਤਰਾ ਵੀ ਸਾਬਤ ਹੋ ਸਕਦਾ ਹੈ, ਕਿਉਂਕਿ ਐਕਸਪਰਟਸ ਦਾ ਮੰਨਣਾ ਹੈ ਕਿ ਇਹ ਡੈਮ ਕਿੰਨਾ ਵੀ ਮਜ਼ਬੂਤ ਹੋਵੇ ਪਰ ਇਹ ਪ੍ਰਕਿਰਤੀ ਦੀ ਤਾਕਤ ਦੇ ਅੱਗੇ ਲੰਮਾ ਸਮਾਂ ਟਿਕ ਨਹੀਂ ਸਕਦਾ। ਅਸਲ ਵਿੱਚ ਇਹ ਗਲੋਬਲ ਵਾਰਮਿੰਗ ਅਤੇ ਕਲਾਈਮੇਟ ਚੇਂਜ ਦੇ ਕਾਰਨ ਹਰ ਸਾਲ ਬਾਰਿਸ਼ਾਂ ਵੱਧ ਹੋ ਰਹੀਆਂ ਹਨ, ਜਿਸ ਕਾਰਨ ਇਸ ਡੈਮ ਉੱਪਰ ਖਤਰਾ ਪੈਦਾ ਹੋ ਸਕਦਾ ਹੈ। ਇਸ ਦੇ ਮੈਕਸਿਮਮ ਵਾਟਰ ਲੈਵਲ 175 ਮੀਟਰ ਹੈ, ਪਰ ਵਧੀਆਂ ਬਾਰਿਸ਼ਾਂ ਦੇ ਕਾਰਨ ਵਾਟਰ ਲੈਵਲ 164 ਮੀਟਰ ਤੱਕ ਕਈ ਵਾਰ ਪਹੁੰਚ ਚੁੱਕਾ ਹੈ, ਜਿਸ ਨਾਲ ਡੈਮ ਦੇ ਟੁੱਟਣ ਦਾ ਖਤਰਾ ਵਧਦਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਚਿੰਤਾ ਦਾ ਕਾਰਨ ਇਹ ਹੈ ਕਿ ਇਸ ਡੈਮ ਉੱਪਰ ਪਾਣੀ ਵਧਣ ਦੀ ਸਪੀਡ 50,000 ਕਿਊਬਿਕ ਮੀਟਰ ਪ੍ਰਤੀ ਸੈਕਿੰਡ ਹੈ, ਜਦੋਂ ਕਿ ਇੱਥੋਂ ਪਾਣੀ ਕੱਢਣ ਦੀ ਸਪੀਡ ਕੇਵਲ 38,000 ਕਿਊਬਿਕ ਮੀਟਰ ਪ੍ਰਤੀ ਸੈਕਿੰਡ ਹੀ ਹੈ। ਇਸ ਦਾ ਮਤਲਬ ਕਿ ਬਾੜ ਦਾ ਲੈਵਲ ਹੌਲੀ-ਹੌਲੀ ਵਧਦਾ ਜਾ ਰਿਹਾ ਹੈ ਤੇ ਡੈਮ ਨੂੰ ਨੁਕਸਾਨ ਹੋਣ ਦਾ ਖਤਰਾ ਹੌਲੀ-ਹੌਲੀ ਵਧਦਾ ਜਾ ਰਿਹਾ ਹੈ। ਸਾਇੰਟਿਸਟ ਇਸ ਲਈ ਵੀ ਡਰ ਰਹੇ ਹਨ ਕਿ ਇਹ ਪਹਿਲੀ ਵਾਰ ਨਹੀਂ ਹੋਵੇਗਾ ਕਿ ਕੋਈ ਡੈਮ ਟੁੱਟ ਜਾਵੇਗਾ। ਇਤਿਹਾਸ ਵਿੱਚ ਡੈਮ ਟੁੱਟਣ ਦੀਆਂ ਘਟਨਾਵਾਂ ਪਹਿਲਾਂ ਵੀ ਦੇਖੀਆਂ ਗਈਆਂ ਹਨ, ਜਿਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਵੀ ਲਗਾ ਸਕਦੇ ਹੋ ਕਿ ਅੱਜ ਤੱਕ 114 ਤੋਂ ਵੀ ਜ਼ਿਆਦਾ ਡੈਮ ਫੇਲ ਹੋ ਚੁੱਕੇ ਹਨ। ਚੀਨ ਵਿੱਚ ਹੀ 8 ਅਗਸਤ 1975 ਨੂੰ ਬਹੁਤ ਜ਼ਿਆਦਾ ਬਾਰਿਸ਼ਾਂ ਦੇ ਕਾਰਨ ਇੱਕ ਡੈਮ ਟੁੱਟ ਗਿਆ ਸੀ, ਜਿਸ ਵਿੱਚ 24,000 ਲੋਕਾਂ ਦੀ ਮੌਤ ਹੋ ਗਈ ਸੀ ਅਤੇ ਕਰੋੜਾਂ ਲੋਕ ਬੇਘਰ ਹੋ ਗਏ ਸਨ। ਇਹ ਹੀ ਕਾਰਨ ਹੈ ਕਿ ਜੇਕਰ 3 ਗੋਰਜਸ ਡੈਮ ਟੁੱਟਦਾ ਹੈ ਤਾਂ ਇਸ ਤੋਂ ਹੋਣ ਵਾਲੇ ਨੁਕਸਾਨ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਪਰ ਫਿਲਹਾਲ ਅੱਜ ਦੇ ਟਾਈਮ 3 ਗੋਰਜਸ ਡੈਮ ਚੀਨ ਲਈ ਬਹੁਤ ਵੱਡਾ ਇੰਪੋਰਟੈਂਟ ਪ੍ਰੋਜੈਕਟ ਹੈ, ਜਿਸ ਨੇ ਚੀਨ ਵਿੱਚ ਬਿਜਲੀ ਪ੍ਰੋਡਕਸ਼ਨ ਅਤੇ ਫਲੱਡ ਕੰਟਰੋਲ ਕਰਨ ਵਿੱਚ ਇੰਪੋਰਟੈਂਟ ਰੋਲ ਪਲੇ ਕੀਤਾ ਹੈ। ਇਸ ਦੇ ਨਾਲ ਹੀ ਇਸ ਡੈਮ ਦੇ এনवायरमेंटल ਅਤੇ ਸੋਸ਼ਲ ਇੰਪੈਕਟ ਉੱਪਰ ਵੀ ਡਿਸਕਸ਼ਨ ਦੀ ਜ਼ਰੂਰਤ ਹੈ, ਕਿਉਂਕਿ ਕਈ ਐਕਸਪਰਟਸ ਦਾ ਮੰਨਣਾ ਹੈ ਕਿ ਇਸ ਡੈਮ ਦੇ ਨਾਲ ਲੌਂਗ ਟਰਮ এনवायरमेंटल ਪ੍ਰੋਬਲਮ ਹੋ ਸਕਦੀਆਂ ਹਨ। ਇਹ ਸੀ ਚੀਨ ਦੇ ਯੰਗਜ਼ੀ ਰਿਵਰ ਉੱਪਰ ਬਣੇ 3 ਗੋਰਜਸ ਡੈਮ ਬਾਰੇ ਕੁਝ ਜਾਣਕਾਰੀ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮਚ।